किसान निरावल की उन्होंने किस तरह दे मुश्किल का सामना करना पै रहा है, क्योंकि देखा जाए तो जो सोशल डिस्टेंसिंग की गल करी जा रही है इतने कितने भी दिखाई नहीं दे रहा, क्योंकि तुम शरेआम दे सकते हो कि डिस्टेंसिंग का जो फॉर्मूला है वो बिल्कुल भी अपलाई नहीं हो रहा। आओ तो उन्होंने ले चल रहा है किसान निरावल। सत श्री अकाल जी। सत श्री अकाल जी। सर तुम इतने फसल लेके आए हो? हाँ जी। तुहाडे कोल पास है? हैगा जी, हैगा जी। ते तुहानू इत्थे किस तरह दी मुश्किलां दा सामना करना पै रहा है? मुश्किलां जी, गवर्नमेंट ने 15 तरीक तो खरीद चालू करी थी, उस हिसाब नाल उरे कोई खरीद नहीं, कल 500-700 बोरी भरी है, ना बारदाना उरे, तीन दिन च इन्हां ने 17-18, उस कारण इन्हां नू जिन्नी माल आ रहा है उन्ना डेली नहीं भर रहे, परसों वाला माल अज भर रहे ने। देखो जी, किसान वीरां दा कहना है कि जो फसलां दी आपां कह रहे सी खरीद दी गल, सरकार वालों कहा गया सी कि 15 तारीख तो जो कि पूरी तरह खरीददारी की जाएगी, बट इन्हां किसानां दा कहना है कि नहीं, कि इन्होंने कहा कि जो खरीददारी है तीसरा दिन है, जो पहले दिन 15 नूं फसलां आईयां सन उन्हां दी खरीददारी किते ना किते अज दी तारीख च हो रही है, किते ना किते इह जो आपां कह रहे कि महामारी दे नाल नाल जो आम जनता है बहुत सफर कर रही है, तो इन्हों का भी कहना है कि जो साड़ी फसलों की खरीद है वह नहीं हो रही। तुसी सर और कुछ कहना चाहोगे? असी यही कहना जी, पटियाले मुख्यमंत्री का जिला है, पूरे ये वादे कर रहे हैं भी असी बारदाना जां गाह पेमेंट का भी पूरा प्रबंध कर देंगे, जां सोशल मतलब भी दूरी भी बना के रखांगे, वो ताही रहूगी जे रोज़ का रोज़ माल जे 15 तरीक वाला 15 नूं भरदा, उरे बारदाना नहीं पहुँच रहा, 3 दिन का माल है गेरिया वा उरे, 3 दिन बाद फिर वह माल कट्ठा ही होगा जी, उस करके कोई उरे पूरी दिक्कत है, बारदाने के कोई प्रबंध नहीं है, होर वध जिमीदार और मजदूर जिन्ना भी कोशिश होंगी है अपना दूरी बना के रखते हैं, इस तो वध इन्हां सरकारां दी अणगहलियां ने, जे रोज़ का रोज़ माल भर देता अज इन्नी पब्लिक ने उरे होना नहीं थी। बिल्कुल जी, इन्हों की गल भी बिल्कुल शलाघा योग है कि जिवें ना जिवें इन्हों का कहना है कि जो अगर जो सरकार है कि वह अपना डेली बेसिस के उत्ते अपना जोड़ा खरीददारी करे तो कितने ना कि जी सोशल डिस्टेंसिंग है इनू आप बरकरार रख सकते, इन्हों की कितने ना कि सरकार तक यह अपील है कि जो साडा माल है वह घट्टो घट उस दिन उन्होंने जोड़ी खरीददारी की जाए। आओ आप कुछ होर सज्जनों गलबात करते हैं। सत श्री अकाल जी। हाँ जी, उन्हें पानी का बिल्कुल प्रबंध नहीं है जी, पानी बिना मजदूर भी जिमीदार भी सारे जने के भी प्यासे मर रहे हैं, एक किधरले पास पानी का माड़ा मोटा उधरों इन्नी दूरों आके बंदा उरे आके माड़ा मोटा पानी की घुट पैंदा है, हुण पानी का जने के भी देख रहे किन्ने दिन हो गए मंडी स्टार्ट हुई नूं, हल तक कोई ठेकेदार ना कोई होर है सानूं मिले तक भी कहदा ठेकेदार है। बिल्कुल जी, आम जनता दी जे तुहानूं देखिया जावे कि आम पिंडां दी जो समस्या है बिल्कुल उभर के सामने आ रही है कि जो विचारे किसान वीर ने 6-6 महीने मंडियां दे विच फसल दी संभाल करदे ने, पुत्तां वांगू उन्हां नूं पालदे ने, पर जदों खेतां दे विचों फसलां नूं कढ इस तरह अनाज मंडी दे विच और इस महामारी दे चलदे सोशल डिस्टेंसिंग नूं किवें कवर कीता जावे, उन्हां नूं तां इत्थे पानी दी सुविधा तक भी नहीं मिल पा रही। सो इस तरह दी कुछ होर समस्या बारे आपां जानना चाहांगे सर, होर किस तरह दीआं समस्यावां दा सामना करना पै रिहा किसानां नूं? ਉਹ ਮੈਡਮ ਇਸ ਤਰ੍ਹਾਂ ਹੀ ਹੁਣ ਹੁਣ ਮੰਨ ਲਈ ਦਿਨ ਹੋ ਗਏ, ਕੋਈ ਬਾਰਦਾਨਾ ਕੋਈ ਪ੍ਰਬੰਧ ਨਹੀਂ ਹੈਗਾ, ਜਿਵੇਂ ਕਿ ਹੁਣ ਅਸੀਂ ਆਪਣੇ ਵੱਲੋਂ ਬਥੇਰੀ ਕੋਸ਼ਿਸ਼ ਕਰ ਰਹੇ ਵੀ ਭਾਈ ਲੱਗ ਰਿਹਾ ਹੁਣ ਦੇਖ ਰਹੇ ਪਾਣੀ ਵਾਸਤੇ ਲਾ ਲਓ ਸੀ ਵੀ ਬੰਦੇ ਨੂੰ, ਹੁਣ ਮੰਨ ਲਾ ਵੀ ਹੁਣ ਅਸੀਂ 4 ਬੰਦੇ ਇਕੱਠੇ ਹੋ ਕੇ ਕਿਰਾਇਆ ਬਰਾਬਰ ਲਿਆਉਂਦੇ ਹਾਂ ਉਸ ਤੋਂ ਭਰ ਕੇ ਉੱਥੇ, ਹੁਣ ਇਕੱਠੇ ਬੈਠ ਕੇ ਪਿੰਡਾਂ ਹੀ ਫੇਰੀ ਕਰੀਏ, ਜੇ ਉੱਥੇ ਸਾਡੇ ਨਾਲ ਮੌਕੇ 'ਤੇ ਪ੍ਰਬੰਧ ਹੋਵੇ ਤਾਂ ਅਗਲਾ ਆਪ ਜਾ ਕੇ ਆਪਣਾ ਇਕੱਲਾ ਜਿਵੇਂ ਮਰਜ਼ੀ ਪੀਵੇ ਜੀ ਪਾਣੀ। ਤੁਹਾਡੀ ਸਰਕਾਰ ਤੋਂ ਕੀ ਮੰਗ ਹੈ? ਬਸ ਸਰਕਾਰ ਦਾ ਇਹੀ ਮੰਗ ਹੈ ਜੇ ਵੀ ਸਾਡਾ ਹੁਣ ਜਿਹੜਾ ਹੁਣ ਇੰਨੇ 6 ਮਹੀਨੇ ਦੀ ਫਸਲਾਂ ਸਾਡੀ ਹੁਣ ਜਿਹੜੀ ਸਾਂਭੀ ਜਾਵੇ ਵੀ ਫਸਲ ਮੌਕੇ 'ਤੇ ਜਿਵੇਂ ਹੁਣ ਵਾਅਦੇ ਕਰਦੇ ਉਸ ਹਿਸਾਬ ਨਾਲ ਚੱਲਣਾ ਜੀ, ਉਹ ਜਿਵੇਂ ਹੁਣ ਬਾਰਦਾਨਾ ਆਵੇ, ਜੇ ਬਾਰਦਾਨਾ ਸਾਡੇ ਲਈ ਹੋਊਗਾ ਤਾਂ ਹੀ ਮਾਲ ਭਰਿਆ ਜਾਊਗਾ ਜੀ। ਬਿਲਕੁਲ ਜੀ, ਕੁਛ ਸਮੱਸਿਆਵਾਂ ਜੋ ਕਿ ਕਿਸਾਨ ਵੀਰ ਆਪਣੀਆਂ ਸਾਡੇ ਸਾਹਮਣੇ ਲੈ ਕੇ ਆ ਰਹੇ ਨੇ, ਦੇਖਿਆ ਜਾਵੇ ਤਾਂ ਕਿਤੇ ਨਾ ਕਿਤੇ ਮੌਸਮ ਵੀ ਕਿਤੇ ਨਾ ਕਿਤੇ ਇਹਨਾਂ ਨੂੰ ਖਤਰਾ ਦੇ ਸਕਦਾ, ਇਹਨਾਂ ਦੀਆਂ ਫਸਲਾਂ ਜੋ ਕਿ ਇਹਨਾਂ ਦੀ ਜੋ ਅਨਾਜ ਹੈ ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਸਾਹਮਣੇ ਪਿਆ ਹੈ, ਔਰ ਕਿਵੇਂ ਵਿਚਾਰੇ ਇਹਨਾਂ ਨੂੰ ਕਰਨਗੇ, ਇਹਨਾਂ ਨੂੰ ਬਹੁਤ ਸਾਰੀਆਂ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਖਰੀਦਦਾਰੀ ਜੋ ਕਿ ਸਰਕਾਰ ਨੇ ਇਹਨਾਂ ਨੂੰ ਪ੍ਰੋਮਿਸ ਕੀਤੇ ਸੀ, ਜੋ ਵਾਅਦੇ ਕੀਤੇ ਸੀ, ਇਹਨਾਂ ਕਿਸਾਨ ਵੀਰਾਂ ਦਾ ਇਹ ਕਹਿਣਾ ਕਿ ਜੋ ਸਰਕਾਰ ਆਪਣੇ ਵਾਅਦਿਆਂ 'ਤੇ ਖਰੀ ਨਹੀਂ ਉਤਰ ਰਹੀ, ਸੋ ਕਿਸੇ ਨਾ ਕਿਤੇ ਇਹ ਜੋ ਮਹਾਂਮਾਰੀ ਦੇ ਚੱਲਦੇ ਚੱਲਦੇ ਸੋਸ਼ਲ ਡਿਸਟੈਂਸਿੰਗ ਦੀ ਆਪਾਂ ਗੱਲ ਵਾਰ-ਵਾਰ ਕਰ ਰਹੇ ਹਾਂ ਉਹ ਵੀ ਕਿਤੇ ਨਹੀਂ ਕਰ ਪਾ ਰਹੇ, ਕਿਉਂਕਿ ਕਾਰਨ ਨੂੰ ਕਿਤੇ ਨਾ ਕਿਤੇ ਸਰਕਾਰ ਨੂੰ ਹੀ ਦੱਸਿਆ ਜਾ ਰਿਹਾ ਕਿ ਜੇ ਸਰਕਾਰ ਆਪਣਾ ਸਮੇਂ ਸਿਰ ਅਨਾਜ ਦੀ ਖਰੀਦ ਕਰੂਗੀ ਤਾਂ ਆਪਾਂ ਬੜੇ ਆਰਾਮਦਾਇਕ ਤਰੀਕੇ ਨਾਲ ਸੋਸ਼ਲ ਡਿਸਟੈਂਸਿੰਗ ਨੂੰ ਕਵਰ ਕਰ ਸਕਦੇ ਹਾਂ। ਆਓ ਜੀ, ਅਸੀਂ ਅਨਾਜ ਮੰਡੀ ਵਿੱਚ ਆਪਾਂ ਗੱਲ ਕਰਦੇ ਹਾਂ ਇੱਕ ਪੁਲਿਸ ਮੁਲਾਜ਼ਮ ਨਾਲ ਕਿ ਉਹ ਆਪਣੀ ਜੋ ਇੱਥੇ ਉਹਨਾਂ ਨੂੰ ਸਰਕਾਰ ਵੱਲੋਂ ਦਿੱਤੀਆਂ ਗਈਆਂ ਸਹੂਲਤਾਂ ਜਾਂ ਉਹਨਾਂ ਨੂੰ ਨਿਰਧਾਰਿਤ ਸਮੇਂ ਦੇ ਉੱਤੇ ਆਪਣੀ ਡਿਊਟੀ ਦੇ ਰਹੇ ਨੇ, ਪੁੱਛ ਰਹੇ ਹਾਂ ਕਿ ਉਹ ਆਪਣੀ ਡਿਊਟੀ ਕਿਸ ਤਰ੍ਹਾਂ ਨਾਲ ਨਿਭਾ ਰਹੇ ਨੇ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਡਿਊਟੀ ਤਾਂ ਬਹੁਤ ਵਧੀਆ ਜੀ, ਸਾਰੀ ਸਹੂਲਤ ਹੈ ਜੀ ਇੱਥੇ ਮੁਲਾਜ਼ਮਾਂ ਨੂੰ, ਤਾਂ
ਤੁਸੀਂ ਦੇਖ ਹੀ ਰਹੇ ਹੋ ਜੀ, ਬਾਕੀ ਜੋ ਵੀ ਕਿਸਾਨਾਂ ਵੱਲੋਂ ਲੈ ਕੇ ਆ ਰਹੀ ਹੈ ਜੀ ਫਸਲ, ਉਹਦਾ ਆੜ੍ਹਤੀਆਂ ਵੱਲੋਂ ਪੂਰੀ ਸੰਭਾਲ ਕੀਤੀ ਜਾ ਰਹੀ ਹੈ ਜੀ। ਜਿੰਨੇ ਵੀ ਆੜ੍ਹਤੀ ਨੂੰ ਜਿੰਨੇ ਪਾਸ ਇਸ਼ੂ ਹੁੰਦੇ ਨੇ ਉਸ ਹਿਸਾਬ ਨਾਲ ਇੱਥੇ ਕਣਕ ਬੁਲਾ ਕੇ ਜੀ ਉਹਦੀ ਬੋਲੀ ਲਵਾਈ ਜਾ ਰਹੀ ਹੈ ਜੀ। ਠੀਕ ਹੈ ਸਰ, ਤੇ ਤੁਸੀਂ ਆਪਣੀ ਡਿਊਟੀ ਇੱਥੇ ਕਿਸ ਤੌਰ ਤੋਬੇ ਤੌਰ ਲਵਾ ਰਹੇ ਹੋ? ਤੋਬੇ ਤੌਰ ਤਾਂ ਇਹ ਹੈ ਜੀ, ਸਾਰੇ ਜਿੰਨੇ ਵੀ ਇੱਥੇ ਕਰਨ ਕੰਮ ਕਰਨ ਵਾਲੇ ਕਰਮਚਾਰੀ ਨੇ ਜੀ, ਜਿਹੜੇ ਵੀ ਆ ਕਣਕ ਛਾਨਣ ਵਾਲੇ ਜਿਹੜੇ ਵੀ ਨੇ ਜੀ, ਉਹਨਾਂ ਦੇ ਮੂੰਹਾਂ 'ਤੇ ਮਾਸਕ ਪ੍ਰੋਪਰ ਡਿਸਟੈਂਸ ਬਣਾ ਕੇ ਰੱਖਣਾ ਇੱਕ ਦੂਜੇ ਤੋਂ ਜੀ, ਜੋ ਵੀ ਹੈ ਜੀ ਸਾਰਿਆਂ ਦਾ ਧਿਆਨ ਰੱਖਿਆ ਜਾ ਰਿਹਾ ਜੀ ਆਪਾਂ ਜੋ ਵੀ। ਇਹਨਾਂ ਦਾ ਕਹਿਣਾ ਹੈ ਕਿ ਇਹ ਇੱਥੇ ਬਤਾ ਸੋਸ਼ਲ ਡਿਸਟੈਂਸਿੰਗ ਜਾਂ ਜੋ ਪ੍ਰੀਕੋਸ਼ਨਸ ਆਪਾਂ ਨੂੰ ਇਹ ਮਹਾਮਾਰੀ ਤੋਂ ਲੈਣੀਆਂ ਚਾਹੀਦੀਆਂ ਨੇ, ਉਹਨਾਂ ਦੇ ਪ੍ਰਤੀ ਇਹ ਆਪਣੀ ਇੱਥੇ ਡਿਊਟੀ ਨਿਭਾ ਰਹੇ ਨੇ। ਔਰ ਦੇਖ ਸਕਦੇ ਹੋ ਤੁਸੀਂ, ਇਹਨਾਂ ਦਾ ਕਹਿਣਾ ਹੈ ਕਿ ਜੋ ਇਹਨਾਂ ਦੀ ਖਰੀਦਦਾਰੀ ਹੈ ਸਮੇਂ ਸਿਰ ਹੈ ਕੀਤੀ ਜਾ ਰਹੀ ਹੈ। ਸਰ, ਹੋਰ ਤੁਸੀਂ ਇਸ ਮਹਾਮਾਰੀ ਬਾਰੇ ਕੁਝ ਕਹਿਣਾ ਚਾਹੋਗੇ? ਮਹਾਮਾਰੀ ਤਾਂ ਮੇਰੀ ਤਾਂ ਸਾਰਿਆਂ ਨੂੰ ਇਹ ਬੇਨਤੀ ਹੈ ਜੀ, ਪਲੀਜ਼ ਆਪਣੇ ਘਰ ਦੇ ਵਿੱਚ ਹੀ ਸੇਫ ਰਹੋ, ਠੀਕ ਨਾ। ਕੋਈ ਵੀ ਜ਼ਰੂਰਤ ਹੈ ਤਾਂ ਹੀ ਬਾਹਰ ਨਿਕਲੋ, ਕਿ ਬਹੁਤ ਜ਼ਿਆਦਾ ਜ਼ਰੂਰਤ ਹੈ ਤਾਂ ਹੀ, ਕਿ ਘਰ ਵਿੱਚ ਰਹਿ ਕੇ ਹੀ ਆਪਣਾ ਬਚਾਅ ਹੋ ਸਕਦਾ ਜੀ, ਹੋਰ ਇਹਦਾ ਕੋਈ ਵਿਚਾਰ ਨਹੀਂ ਜੀ ਬਾਹਰ। ਸਰ, ਜਿਵੇਂ ਕਿ ਬੀਤੇ ਦਿਨੀ ਪਟਿਆਲਾ ਸ਼ਹਿਰ ਦੇ ਵਿੱਚ, ਜੋ ਕਿ ਆਪਣਾ ਇਸ ਇਲਾਕੇ ਦਾ ਸ਼ਹਿਰ ਮੰਨਿਆ ਜਾਂਦਾ ਹੈ, ਇੱਥੇ ਨਵੇਂ 3 ਕੋਰੋਨਾ ਮਰੀਜ਼ ਪੋਜ਼ਿਟਿਵ ਪਾਏ ਗਏ, ਸੋ ਉਸ ਨੂੰ ਲੈ ਕੇ ਕੁਝ ਪ੍ਰਸ਼ਾਸਨ ਨੇ ਟਾਈਟਨੈਸ ਕੀਤੀ ਹੈ, ਕੁਝ ਸਟ੍ਰਿਕਨੈਸ ਵਰਤੀ ਹੈ? ਬਿਲਕੁਲ ਜੀ, ਪੁਲਿਸ ਤਾਂ ਆਪਣਾ ਕਰ ਹੀ ਰਹੀ ਹੈ ਜੀ, ਜੋ ਵੀ ਹੈ ਜੀ ਸਾਰਿਆਂ ਨੂੰ ਕਹਿ ਰਹੀ ਹੈ ਜੀ, ਪਿਆਰ ਨਾਲ ਹੀ ਆਪਾਂ ਕਹਿ ਸਕਦੇ ਹਾਂ ਜੀ। ਹੁਣ ਤੁਹਾਨੂੰ ਪਤਾ ਹੀ ਹੈ ਜੀ, ਜੋ ਪਿਛਲੇ ਦਿਨਾਂ ਇੰਨੀਆਂ ਗੱਲਾਂ ਹੋਈਆਂ ਜੀ, ਆਪਾਂ ਕਿਸੇ ਸਟ੍ਰਿਕਟਲੀ ਵੀ ਨਹੀਂ ਕਹਿ ਸਕਦੇ ਜੀ। ਹੁਣ ਜੋ ਸਰਕਾਰਾਂ ਦੀ ਹਦਾਇਤ, ਆਪਾਂ ਤਾਂ ਤਕਰੀਬਨ ਸਾਰੇ ਲੋਕਾਂ ਨੂੰ ਬੇਨਤੀ ਕਰਦੇ ਹਾਂ ਕਿ ਪਲੀਜ਼ ਆਪਣੇ ਘਰਾਂ ਦੇ ਵਿੱਚ ਰਹਿ ਕੇ ਜੀ ਇਹ ਮਹਾਮਾਰੀ ਤੋਂ ਬਚਣ ਜੀ, ਦੂਰ ਰਹਿਣ ਜੀ ਬਾਹਰ ਲੋਕਾਂ ਤੋਂ। ਜਿਵੇਂ ਕਿ ਪ੍ਰਸ਼ਾਸਨ ਇੱਕ ਆਪਣੀ ਮਦਦ ਦੇ ਲਈ ਆਪਣੇ ਘਰਾਂ ਚੋਂ ਨਿਕਲ ਕੇ ਆਪਣੇ ਘਰਾਂ ਦੇ ਬਾਹਰ ਆ ਕੇ ਸਾਡੀ ਸੁਰੱਖਿਆ ਦੇ ਲਈ ਖੜੇ ਨੇ, ਕਿਤੇ ਨਾ ਕਿਤੇ ਆਪਾਂ ਨੂੰ ਆਪਾਂ ਵੀਰ ਦਲ ਗੱਲ ਕਰਦੇ ਹਾਂ ਕਿ ਜੋ ਬੀਤੇ ਦਿਨੀ ਇੱਕ ਐਸੇ ਵੀਰ ਦਾ ਹੱਥ ਵੱਢਿਆ ਗਿਆ ਕੁਝ ਨਿਹੰਗ ਵੀਰਾਂ ਵੱਲੋਂ, ਸੋ ਆਪਾਂ ਉਹਨਾਂ ਨਾਲ ਗੱਲ ਕਰਦੇ ਹਾਂ ਕਿ ਉਹ ਕੀ ਮਾਮਲਾ ਸੀ ਤੇ ਤੁਹਾਨੂੰ ਇਸ ਬਾਰੇ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ? ਸਾਨੂੰ ਤਾਂ ਜੀ ਜ਼ਿਆਦਾ ਸੋਸ਼ਲ ਨੈਟਵਰਕ ਰਹੀ, ਕਿਉਂਕਿ ਸਾਡੀ ਡਿਊਟੀ ਹੋਰ ਪਾਸੇ ਜੀ, ਬਖਸ਼ੀ ਵਾਲ ਥਾਣਾ ਜੀ, ਉਹ ਸਨੌਰ ਸਾਈਡ ਹੋਇਆ ਜੀ, ਜੋ ਵੀ ਹੋਇਆ ਜੀ ਉੱਥੇ ਸਬਜ਼ੀ ਮੰਡੀ, ਇਹਦੇ ਬਾਰੇ ਤੁਹਾਨੂੰ ਪਤਾ ਹੀ ਜੀ ਬਾਕੀ ਸਾਰਿਆਂ ਨੂੰ। ਹੁਣ ਜੋ ਵੀ ਹੋਇਆ ਜੀ ਉਹਦੇ ਵਿੱਚ ਆਪਣੇ ਮੁਲਾਜ਼ਮ ਨੇ ਤਾਂ ਜਸਟ ਉਹਨਾਂ ਨੂੰ ਪਾਸ ਦਿਖਾਉਣ ਬਾਰੇ ਕਿਹਾ ਸੀ ਕਿ ਸਬਜ਼ੀ ਮੰਡੀ ਆਏ ਸੀ ਜੀ ਕਿ ਪਾਸ ਦਿਖਾਇਆ ਜਾਏ, ਬਾਕੀ ਉਹਨਾਂ ਨੇ ਨਹੀਂ ਦਿਖਾਇਆ ਜੀ ਉਹਦੇ ਅੱਗੇ, ਤੁਹਾਨੂੰ ਪਤਾ ਹੀ ਹੈ ਜੀ ਜੋ ਵੀ ਕੀਤਾ ਉਹਨਾਂ ਨੇ ਜੀ। ਚੰਗਾ ਬਿਹੇਵ ਕੀਤਾ ਜਾਏ, ਅਸੀਂ ਵੀ ਆਪਣੇ ਪਰਿਵਾਰ ਨੂੰ ਛੱਡ ਕੇ ਤੁਹਾਡੀ ਸੇਫਟੀ ਲਈ ਬਾਹਰ ਨਿਕਲਦੇ ਆਪਣੇ ਘਰੋਂ, ਬਸ ਸਾਡਾ ਤਾਂ ਇਹੀ ਮੈਸੇਜ ਹੈ ਜੀ, ਪਲੀਜ਼ ਆਪਣੇ ਘਰਾਂ ਦੇ ਵਿੱਚ ਹੀ ਰਹੋ ਤੇ ਸੇਫ ਰਹੋ, ਤੇ ਤਾਂ ਹੀ ਇਹ ਮਹਾਮਾਰੀ ਤੋਂ ਬਚਿਆ ਜਾ ਸਕਦਾ ਜੀ ਆਪਣੇ। ਬਿਲਕੁਲ ਜੀ, ਇਹਨਾਂ ਦਾ ਕਹਿਣਾ ਇਹ ਹੈ ਕਿ ਜੋ ਅਸੀਂ ਪ੍ਰਸ਼ਾਸਨ ਹਾਂ, ਅਸੀਂ ਤੁਹਾਨੂੰ ਘਰਾਂ ਵਿੱਚ ਰਹਿਣ ਦੇ ਲਈ ਕਿਹਾ ਜਾ ਰਿਹਾ, ਕਿਉਂਕਿ ਅਸੀਂ ਸੜਕਾਂ ਤੇ ਉਤਰ ਕੇ ਤੁਹਾਡੀ ਧਿਆਨ ਰੱਖਣ ਲਈ ਅਸੀਂ ਬਾਹਰ ਹਾਂ, ਸੋ ਇਸ ਕਰਕੇ ਇਹਨਾਂ ਦਾ ਵੀ ਇਹੀ ਮੈਸੇਜ ਹੈ ਕਿ ਆਪਣੇ ਘਰਾਂ ਦੇ ਵਿੱਚ ਰਹੋ, ਸੇਫ ਰਹੋ, ਕਿਉਂਕਿ ਇਸੇ ਮਹਾਮਾਰੀ ਤੋਂ ਬਚਣ ਦੇ ਲਈ ਸਿਰਫ ਇੱਕੋ ਇੱਕ ਇਲਾਜ ਹੈ, ਜੋ ਕਿ ਸਟੇ ਸੇਫ, ਸਟੇ ਹੈਪੀ, ਸਟੇ ਹੈਲਦੀ ਐਟ ਦੇਅਰ ਹੋਮਸ। ਥੈਂਕ ਯੂ। ਕੈਮਰਾਮੈਨ ਅਕਸ਼ੇ ਦੇ ਨਾਲ ਲਵਨੀਤ ਕੌਰ, CWT ਪ੍ਰਾਈਮ ਟੀਵੀ। ਤੁਹਾਡੇ ਹਰ ਖੇਤਰ ਦੀ ਖਬਰ ਜਾਣਨ ਲਈ ਹੁਣੇ ਸਬਸਕ੍ਰਾਈਬ ਕਰੋ ਸਾਡਾ ਚੈਨਲ, ਤੁਹਾਡੇ ਹੱਕ ਸੱਚ ਦੀ ਆਵਾਜ਼, CWT ਪ੍ਰਾਈਮ ਟੀਵੀ।